वाहिगुरु जी का खालसा वाहिगुरु जी की फतेह। वाहिगुरु जी सरदार जी कहते आता मैं चकना है झाड़ू ला लो वाहिगुरु जी। बस ये लॉबी च इको सीनरी ये मेन कंध ते करवानी सी क्योंकि तारा तूरां दा बहुत ज़्यादा हो रहे कम जहा होया होया सीगा ते फिर मतलब कि ना ये वो रंग करवाउण वाला सी फिर असीं सीनरी वो करवा ली भी रंग फिर देखांगे कदे बाद कट लेंगे है ना। एक बार थोड़ी मोटी जी सफाई हो जाती जो बड़ा बरीक जे ये झाड़ू चीर कट देंगे सरदार जी। अच्छा जी ठीक है जी पौने पा दो। वाहिगुरु जी जिहड़ा रसोई का लकड़ का कम है वह जिवें तुहानू पहला भी दस्या सीगा भी सरदार जी की जिहड़ी दुकान है कमिस्ट की है ना उहदे नाल ही फर्नीचर की दुकान है उत्थे बॉक्स तैयार हो रहे हैं जो तैयार हो जाएंगे उन्होंने फिर लिया के इत्थे फिट कर देने ने नाप नूप लै गए सी। वाहिगुरु जी इधर मैं थोनू दिखाव जड़ा ये वाला बैडरूम है ये विच ये वाली सीनरी लगवाई है जिसे बैड की ढू होगी ये देखो ते बाकी फिर तुसी दस्यो जी किवें लगी थोनू सब तो जड़ी वधिया सीनरी है वो केड़ी लगी झाड़ू ला दे हाँ जी हाँ नाल दी नाल तो करी गए ने फिर तो नहीं फेविकोल जा जिदे नाल चिपके आंदे ने कैमिकल जा है ना। वधिया हो गया ना होर जद बैड बुड रख के थोड़ा होर बड़ा कमरा लगन लग गया है ना पहला नाल ना खुल्ला खुल्ला थोड़ा थोड़ा जा करदा झाड़ू अपने पैरां नाल ही हो गया कढ ले सरदार जी धुप तां चढ़ी पई है लाइटा क्यों लाइया ने एडा तो सूरज चढ़िया होया। वाहिगुरु जी नीचे असं काम नबेड़िया है झाड़ू पोचे सफाई का उपर सफाई कर आए हैं मैं ते दीदी आ जिवें सीनरी थोनू पहला ही दिखाई है लॉबी दी बहुत सोहनी हवा आ रही है उपर है ना वाहिगुरु जी जिहड़ा ये वाला छोटा रूम है इहदे च सारे जे तैयार करवावांगे इहनू ये बहुत गंदा जिहा है ये देखो जी जिहड़ा दूजे वाला हुण बैडरूम आ गया ये सीनरी इहदे विच आ गई ते ये भी तुसी दस्सिओ थोनू तिन्न सीनरियां दे विचों सब तो वधिया सीनरी केड़ी लगी ते वैसे तो सारियां वधिया करके ही लगवाईयां ने जी। हाँ जी सर हाँ जी मैं थोनू कल ही कहा सीगा फिर तुसी मन हो नहीं करिया रिस्पोंस जारी दिता फिर मैं क्या चलो ठीक है जी मैं थोड़ी मर्जी हाँ जी होर चलो वो तो LCD करके रखड़िया ही ने लॉबी वालिया ना भी इतने LCD लगेगी तो फिर आता कोई फायदा नहीं इन्हों का तो
ਵਾਹਿਗੁਰੂ ਜੀ। ਬਹੁਤ ਤਿੱਖੀ ਧੁੱਪ ਚੜ੍ਹੀ ਹੋਈ ਹੈ ਨੀਚੇ, ਜਿਵੇਂ ਤੁਹਾਨੂੰ ਦੱਸਿਆ ਸਫਾਈਆਂ ਦਾ ਨਿਬੇੜ ਕੇ ਫਿਰ ਉੱਪਰ ਕਰਨ ਆਏ ਹਾਂ। ਉੱਧਰ ਨੂੰ ਕੱਢਣੇ, ਹਵਾ ਉੱਧਰ ਨਹੀਂ ਜਾਂਦੀ ਹੈ ਨਹੀਂ ਜੀ, ਹਵਾ ਉੱਧਰੋਂ ਆ ਗਈ ਨਾ, ਇੱਧਰ ਨੂੰ ਆ ਜਾਣਾ ਕੂੜਾ। ਵਾਹਿਗੁਰੂ ਜੀ। ਚਲੋ ਫਿਰ ਇੱਕ ਵਾਰ ਤਾਂ ਚਲੋ ਆਪਾਂ ਕੋਈ ਵੀ ਕੰਮ ਕਰਾਉਂਦੇ ਹਾਂ ਘਰ ਦਾ ਗਾਹ ਜਿਹਾ ਪੈਂਦਾ ਹੀ ਹੈ, ਉਸ ਤੋਂ ਬਾਅਦ ਫਿਰ ਸੈਟਿੰਗ ਜੀ ਹੋ ਜਾਂਦੀ ਹੈ ਹੌਲੀ ਹੌਲੀ। ਹੁਣ ਜਿਵੇਂ ਉੱਪਰ ਰਸੋਈ 'ਚ ਬੋਕਸ ਲੱਗਣਗੇ ਜਦ ਵੀ ਗਾਹ ਪਊਗਾ, ਅਤੇ ਇਹ ਛੋਟਾ ਕਮਰਾ ਜਦ ਕਰਵਾਉਣਾ ਥੋੜ੍ਹਾ ਜਿਹਾ ਜਦ ਵੀ ਗਾਹ ਪਊਗਾ, ਉਹਨਾਂ ਦਾ ਸਾਰਾ ਸਮਾਨ ਛੋਟੇ ਕਮਰੇ 'ਚ ਰੱਖਿਆ ਹੋਇਆ। ਉਹ ਜਿਹੜੀ ਪੌੜੀ ਪੁੜੀ ਜੀ ਘੋੜੀ ਜੀ ਲੈ ਕੇ ਆਏ ਸੀ ਚੜ੍ਹਨ ਵਾਸਤੇ, ਜਿਹੜੇ ਭਾਈ ਕਰਕੇ ਗਏ ਨੇ ਅੱਜ ਵੀ ਆਉਣਗੇ ਉਹ, ਅਤੇ ਇੱਕ ਦਿਨ ਨਾਪ ਨੂਪ ਲੈ ਕੇ ਗਏ ਸੀ ਅਤੇ ਕਹਿੰਦੇ ਸੀ ਸਿਲੈਕਟ ਕਰਕੇ ਭੇਜ ਦਿਓ, ਅਤੇ ਕੱਲ੍ਹ ਉਹਨਾਂ ਨੂੰ ਪੂਰਾ ਦਿਨ ਲੱਗ ਗਿਆ ਇਹ ਲਾਉਣ ਨੂੰ। ਤਿੰਨ ਸੀਨਰੀਆਂ, ਇੱਕ ਇਹ ਲੋਬੀ ਵਾਲੀ, ਇੱਕ ਇੱਧਰ ਡਰਾਇੰਗ ਰੂਮ ਵਾਲੀ, ਅਤੇ ਇੱਕ ਇੱਧਰ ਦੂਜੇ ਅੱਜ ਨਹੀਂ ਸ਼ਾਇਦ ਆਉਂਦੇ ਗੋਲਾ ਲੈਣ, ਅਤੇ ਆਹ ਦੂਜੇ ਇੱਧਰ ਡਰਾਇੰਗ ਰੂਮ 'ਚ ਲਾਉਣ ਵਾਲੀ। ਵਾਹਿਗੁਰੂ ਜੀ, ਇੱਕੋ ਛੋਟਾ ਕਮਰਾ ਰਹਿ ਗਿਆ, ਉਸ ਤੋਂ ਬਾਅਦ ਗੋਲਾ ਵੀ ਲਗਵਾਉਣਾ ਸਾਰੀਆਂ ਸੀਨਰੀਆਂ ਦੇ ਆਲੇ ਦੁਆਲੇ, ਜਿਹੜਾ ਲੱਕੜ ਦਾ ਹੁੰਦਾ ਉਹ। ਹੁਣ ਪਤਾ ਨਹੀਂ ਉਹ ਛੋਟੇ ਕਮਰੇ ਨਾਲ ਹੀ ਗੋਲੇ ਦਾ ਨਿਬੜ ਜਾਣਾ, ਪਤਾ ਨਹੀਂ ਹੁਣ ਵੀ ਇੱਕ ਦਿਨ ਹੀ ਛੋਟੇ ਕਮਰੇ 'ਤੇ ਲੱਗ ਜੂਗਾ, ਦੇਖੀ ਜਾਂਦੀ ਹੈ। ਇਹ ਤਾਂ ਰਹਿਣ ਦਿਓ, ਕੋਈ ਗੱਲ ਨਹੀਂ ਸਰਦਾਰ ਜੀ, ਰਹਿਣ ਦਿਓ। ਹੈਂਜੀ, ਨਹੀਂ ਰਹਿਣ ਦਿਓ, ਕੀ ਕਹਿ ਰਿਹਾ ਤੁਹਾਨੂੰ? ਨਹੀਂ ਨਹੀਂ ਇੰਨਾ ਕੋਈ ਖਾਸ ਨਹੀਂ ਹੋ ਰਿਹਾ। ਹੋਰ ਕਿਤੇ ਨਾ ਕਿਤੇ ਕੁਛ ਹੋ ਜਾਂਦੀ ਹੈ ਨਾ ਅਟੈਚ, ਕੁਛ ਫਾਇਦਾ ਹੀ ਇਹਨਾਂ ਦਾ ਤਾਂ। ਲਓ ਜੀ, ਦੂਜੇ ਕਮਰੇ 'ਚ ਹੁਣ ਮੈਂ ਲਾਵਾਂ ਝਾੜੂ। ਲਓ ਫੜੋ ਸਰਦਾਰ ਜੀ, ਤੁਹਾਡਾ ਚੱਕਿਆ ਗਿਆ ਸਮਾਨ। ਝਾੜੂ ਇੱਧਰ ਪਿਆ, ਛੋਟੇ ਕਮਰੇ 'ਚ ਪਿਆ। ਇੱਥੇ ਬਹੁਤ ਡੱਕੇ ਪਏ ਆ, ਉਹਨੇ ਗਿਰੇ ਕਬੂਤਰ ਨੇ। ਡੱਕੇ ਬਹੁਤ ਗਿਰਦੇ ਨੇ ਅੰਦਰ, ਇਹਦਾ ਮੈਂ ਚੱਕੇ ਆਏ ਕੱਲ ਪਰਸੋਂ ਬਹੁਤ ਜ਼ਿਆਦਾ। ਹਾਂ, ਉਹਦੇ ਭਰਿਆ ਪਏ ਦਿੰਦੇ ਸਾਰਾ ਬਾਥਰੂਮ, ਹੁਣ ਤਾਂ ਕੁਛ ਵੀ ਨਹੀਂ ਹੈ। ਬੇਕਾਰ ਰਹਿੰਦੀ ਹੈ ਨਾਲੇ, ਕੋਈ ਵੀ ਚੀਜ਼ ਹੈ ਨਾ ਜੇ ਸਫਾਈ ਹੋ ਜਾਵੇ ਤਾਂ ਸਾਫ ਰਹਿੰਦੀ ਹੈ, ਨਹੀਂ ਤਾਂ ਫਿਰ ਨਾ ਸਫਾਈ ਹੋਵੇ ਨਾ ਤਾਂ ਉਹ ਖਰਾਬ ਹੋ ਜਾਂਦੀ ਹੈ। ਇਹ ਜੀ ਪਾਣੀ ਮਾਰਾਂਗੇ ਨਾ ਚੰਗੀ ਤਰ੍ਹਾਂ, ਜਿਹੜਾ ਗਰਦ ਜੀ ਸਾਫ ਹੋ ਜਾਏਗੀ। ਜਿਹੜੀ ਚਾਦਰ ਹੈ ਵੀ ਇਕੱਠੀ ਰਿਲ ਨੀਚੇ ਲੈ ਜਾਣਾ ਧੋਣ ਉੱਧਰ। ਇੱਥੇ ਇਕੱਠਾ ਕਰ ਨੇੜੇ ਸੀ ਦਰਵਾਜ਼ੇ ਦੇ।
एक हंस गया। कबूतर ने बहुत बड़ा आलना पाया होया, बहुत बड़ा जिम्मे उपली पौड़िया पाया नी उपली पौड़िया च एवं पाया होया बाहर भी पे हैं पेपर जी काफी बालकनी च पेपर जी काफी पे ने चकने पेने भी इनू बाहर कढ़ दे इधर कढ़ दे बाहर बाहर कढ़ दे चल फिर रख फिर चक ली ना लगती फिर हवा फिर अगे फैल जाना इस टाइम तो पोल हो जाती अगे सेक पै रहा पूरा ये लाने पैने पखे उपर पखे अपन पखे बिना खड़ना बड़ा औखा एक बाहर ही बहुत पिया सामने दरवाजे को कट्ठा करके सारा ना फिर कट्ठा ही बाहर गिर देंगे वो ले गया अंदर ले जा के लिफाफा वो जी पा लागे है नहीं कवर सारे या मैं लेके आवा इतने टुट्टी लवानी पैनी है लिफाफा लिया लिफाफा अंदरों ता ही पवेगा ये कट्ठा करके ना फिर इन अग ला देंगे इक्के लगे हुआ दरवाजा हाँ जाली वाला सारा भर गया लिफाफा जा सारा भर गया है कुआड़ नाल
ਮੈਂ ਬਾਕੀ ਰਹਿਣ ਤੋਂ ਅੱਗੇ ਪੁੱਛਣ ਸਾਫ਼ ਹੋ ਜਾਏਗਾ। ਇਹਦਾ ਚਿਪਕਾਉਂਦੇ ਨਹੀਂ ਫੈਵੀਕੋਲ ਜੇ ਨਾਲ ਚਿਪਕਾਉਂਦੇ ਆ ਵਾਲਪੇਪਰ, ਇਹ ਚਿੜ ਗਿਆ ਸੀ ਕੱਲ੍ਹ ਫਰਸ਼ 'ਤੇ ਬਹੁਤ। ਫਿਰ ਉਹਨਾਂ ਨੇ ਬੰਦਿਆਂ ਨੇ ਪੋਚਾ ਪੋਚਾ ਮਾਰ ਮਾਰ ਸੈੱਟ ਕਰਿਆ, ਨਹੀਂ ਜੰਮ ਜਾਂਦਾ ਨੀਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੀ ਵੀਡੀਓ 'ਚ ਜੀ ਸਾਡੇ ਕੋਲ ਬਰਥਡੇ ਵਿਸ਼ੇਸ਼ ਲਈ ਕਮੈਂਟ ਆਏ ਹੋਏ ਸੀ। ਸਭ ਤੋਂ ਪਹਿਲਾਂ ਕਮੈਂਟ ਸੀ ਜੀ ਸੁਰਿੰਦਰ ਕੌਰ ਦਾ ਕਿ ਉਹਨਾਂ ਦੇ ਪੋਤੇ ਨਵਜੋਤ ਸਿੰਘ ਦਾ ਬਰਥਡੇ ਹੈ ਜੀ, ਵਾਹਿਗੁਰੂ ਜੀ ਉਹਨਾਂ ਨੂੰ ਹਮੇਸ਼ਾ ਖੁਸ਼ ਰੱਖਣ ਅਤੇ ਚੜ੍ਹਦੀ ਕਲਾ 'ਚ ਰੱਖਣ ਜੀ। ਅਗਲਾ ਕਮੈਂਟ ਸੀ ਜੀ ਸੁਖਮਿੰਦਰ ਕੌਰ ਜੀ ਦਾ ਕਿ ਉਹਨਾਂ ਦੇ ਹਸਬੈਂਡ ਜਤਿੰਦਰ ਬੈਂਸ ਜੀ ਦਾ ਬਰਥਡੇ ਹੈ, ਪਰਮਾਤਮਾ ਉਹਨਾਂ ਨੂੰ ਹਰ ਖੁਸ਼ੀ ਦੇਣ ਜੀ ਅਤੇ ਚੜ੍ਹਦੀ ਕਲਾ 'ਚ ਰੱਖਣ। ਉਸ ਤੋਂ ਬਾਅਦ ਜੀ ਕਮੈਂਟ ਸੀ ਪ੍ਰੀਤ ਕੱਕੜ ਜੀ ਦਾ ਕਿ ਉਹਨਾਂ ਦੇ ਬੇਟੇ ਦਾ ਜਨਮਦਿਨ ਹੈ ਓਮੀ ਦਾ, ਪਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਅਤੇ ਖੁਸ਼ ਰੱਖੇ। ਸਾਡੇ ਕੋਲ ਇੱਕ ਕਮੈਂਟ ਸੀ ਜੀ ਜਸਮੀਤ ਕੌਰ ਜੀ ਦਾ ਕਿ ਉਹਨਾਂ ਦਾ ਕੱਲ੍ਹ ਬਰਥਡੇ ਸੀ, ਜੀ ਉਹਨਾਂ ਨੂੰ ਹਮੇਸ਼ਾ ਖੁਸ਼ ਰੱਖਣ ਅਤੇ ਚੜ੍ਹਦੀ ਕਲਾ 'ਚ ਰੱਖਣ ਜੀ। ਐਨੀਵਰਸਰੀ ਵਿਸ਼ ਕਰਨ ਲਈ ਕਮੈਂਟ ਸੀ ਜੀ ਚਰਨਜੀਤ ਕੌਰ ਦਾ, ਉਹਨਾਂ ਦੀ ਕੱਲ੍ਹ ਵੈਡਿੰਗ ਐਨੀਵਰਸਰੀ ਸੀ ਜੀ, ਪਰਮਾਤਮਾ ਉਹਨਾਂ ਨੂੰ ਅਤੇ ਉਹਨਾਂ ਦੇ ਹਸਬੈਂਡ ਨੂੰ ਹਮੇਸ਼ਾ ਖੁਸ਼ ਰੱਖਣ, ਉਹਨਾਂ ਦਾ ਸਾਥ ਹਮੇਸ਼ਾ ਬਣਿਆ ਰਹੇ। ਅਤੇ ਨਾਮ ਬੋਲਣ ਲਈ ਕਮੈਂਟ ਸੀ ਜੀ ਕੱਲ੍ਹ ਪ੍ਰਗਟ ਸਿੰਘ ਜੀ ਦਾ। ਫਸਟ 5 ਕਮੈਂਟ ਸੀ ਜੀ ਪ੍ਰਭਜੋਤ ਸਿੰਘ, ਵੀਰ ਪ੍ਰਤਾਪ, ਨੈਨਸੀ ਆਨੰਦ, ਆਰਟ ਇਨ ਗਾਰਡਨ, ਵੀਰ ਗਿੱਲ। ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।